पूरे पंजाब दे विच बहुत सारे इलाके इस बार भारी बरसातों के चलते हड़ां तो प्रभावित होए आ, पर जिहड़े इलाकों दे विच हड़ नहीं आए माहौल उत्थे भी हड़ां वर गई आ। जिहड़ा सारे शहर का पानी इत्थे आण के मेन होलां विच ओवरफ्लो हो रहा है, यह निकासी सिरे नहीं गई हैगी, अद्ध विचाले इत्थे लाइटां दे कोल आण के छड़ती आ, चढ़ते पासे नूं उच्चे पासे नूं पानी ले जा रहे, जितने चढ़ा पासा उच्चा है इस गल की गरंटी लैने तुसीं भी उच्चा है। बिल्कुल उच्चा ही इधर तो उच्चा हो गई है, कुदरती गल है, जिहड़े मर्जी अनपढ़ नूं पुछ लो भी चढ़ता पासा उच्चा ही हुंदा है, छिपदा पासा नीवा हुंदा, जिहड़े मर्जी बच्चे बच्चे नूं पता हुंदा है। जे किसी मंत्री का इत्थे घर हुंदा फिर उहदे घर भी पानी जाणा ही था, फिर उन्हां भी चीकां मारनी ते हुण आम जनता का घर है, हुण बोले तो कौन बोले जी। असीं डेली गोटे गोटे पानी च जा रहे, डेली गोटे गोटे पानी के पिछलू लंघ के जा रहे हैं, एक महीना हो गया पूरा, दो बार मुख्यमंत्री एम एल ए की कोठी से भी जाया, एम डी सी साहब न भी चिट्ठी लिख के दे दी, सारे पासे जाया लेकिन कार्रवाई कोई नहीं हो रही। दोष किनू दिंदे हो? दोष सरकार नू है, जो जिन्हें सीटे नाले के पानी, पहला नाला कंप्लीट होया नहीं, पानी पहला ही तो मैं छड़ता, लिख के दिता हो कोई किसी दस्या कंप्लेंट की हो कोई। हाँ चड्डा साहब जानते रहे, दिखा देता चड्डा साहब ने फोन ही चक्कर बंद करता, घट्टो घट दस बारी फोन करे होना, मैं ते मेरा बेटा घर चो इन्ने इन्ने पानी चो निकले है जी, इन्ने इन्ने पानी चो, अन्य शुकर मैं घर उच्चा बनाया वा जी, बाईपास दे लैवल बनाया वा घर मैं, भाजी आम आदमी पार्टी का बंदा ही है मैं, छोटी वेली पिंड है जी, मैं उत्थे टेबल भी आप लाया था जी, पिंड के बरखिलाफ होके वोटा भी पाइया पिंड तो जी, उन्होंने ही तो बंदा मैं कड़ा अकाली जी कांग्रेस है जी, आम आदमी पार्टी का बंदा जी। सत श्री अकाल, पंजाबी लोग चैनल देख रहे हो, मैं सतनाम सिंह हाँ। पूरे पंजाब दे विच बहुत सारे इलाके इस बार भारी बरसातों के चलते हड़ां तो प्रभावित होए आ, पर जिहड़े इलाकों दे विच हड़ नहीं आए माहौल उत्थे भी हड़ां वर गई आ। हड़ां वर्गा माहौल एक क्यों बनिया? लोगों के घरां दे अगे पानी खड़ा है जां खाली पलाड़ जिहड़ियां हैगियां थावां भरियां खड़ियां, लोग बुरी तरह प्रभावित होए आ इस पानी दे नाल। लोगों का कहना है कि जिहड़ा बरसाती पानी सड़कां दे उत्ते आ ਉਹਦਾ ਵੀ ਕੋਈ ਚੰਗੀ ਤਰ੍ਹਾਂ ਨਿਕਾਸ ਨਹੀਂ ਹੋ ਸਕਿਆ, ਜਿਸ ਕਰਕੇ ਜਿੱਥੇ ਹੜ੍ਹ ਨਹੀਂ ਵੀ ਆਏ ਉੱਥੇ ਵੀ ਲੋਕ ਹੜ੍ਹਾਂ ਵਰ ਗਈ ਮਹਿਸੂਸ ਕਰ ਰਹੇ ਆ। ਇਸ ਸਮੇਂ ਰੋਪੜ ਖੜ੍ਹੇ ਹਾਂ, ਕਿਹੜੀ ਕਲੋਨੀ ਪ੍ਰਭਾਵਿਤ ਹੋਈ ਹੈ, ਕਿਹੜੇ ਲੋਕ ਆ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਅਸੀਂ ਬੇਲਾ ਰੋਡ 'ਤੇ ਨੇੜੇ ਡੀ ਟੀ ਓ ਆਫਿਸ ਆਜ਼ਾਦ ਨਗਰ 'ਤੇ ਖੜ੍ਹੇ ਹਾਂ ਜੀ, ਨਾਲ ਸਾਹਮਣੇ ਸੁਰਜੀਤ ਹੋਸਪਿਟਲ ਆ ਜੀ। ਇਹ ਪ੍ਰਸ਼ਾਸਨ ਨੇ ਇੱਥੇ ਡਰੇਨ ਦੀ ਪੈਪ ਪਾਈ ਆ, ਜਿਹੜਾ ਸਾਰੇ ਸ਼ਹਿਰ ਦਾ ਪਾਣੀ ਇੱਥੇ ਆਣ ਕੇ ਮੇਨ ਹੋਲਾਂ ਵਿੱਚੋਂ ਓਵਰਫਲੋ ਹੋ ਰਿਹਾ ਹੈ, ਇਹ ਨਿਕਾਸੀ ਸਿਰੇ ਨਹੀਂ ਗਈ ਹੈਗੀ, ਇਹ ਅੱਧ ਵਿਚਾਲੇ ਇੱਥੇ ਲਾਈਟਾਂ ਦੇ ਕੋਲ ਆਣ ਕੇ ਛੱਡਤੀ ਆ, ਜਿਸ ਦੇ ਕਾਰਨ ਜਿਹੜੇ ਨਾਲ ਸਾਡੇ ਆਜ਼ਾਦ ਨਗਰ ਦੇ ਇੱਧਰ ਨੇੜੇ ਤੇੜੇ ਘਰ ਹੈਗੇ, ਡੀ ਟੀ ਓ ਆਫਿਸ ਦੇ ਨੇੜੇ ਨੇੜੇ ਹੈਗੇ ਆ, ਇੱਥੇ ਟਰੈਸਟ ਡਰਾਈਵ ਸੈਂਟਰ ਬਣਿਆ ਹੋਇਆ ਹੈ, ਸਾਰੇ ਘਰਾਂ ਦੇ ਬਾਹਰ ਪਾਣੀ ਖੜ੍ਹਾ ਹੈ, ਅੱਜ 9 ਤਰੀਕ 10 ਤਰੀਕ ਦਾ ਪਾਣੀ ਆਇਆ ਹੋਇਆ ਹੈ, ਅੱਜ 29 ਤਰੀਕ ਹੋ ਗਈ ਆ, ਅੱਜ ਤੱਕ ਉਹ ਪਾਣੀ ਦਾ ਮਸਲੇ ਦਾ ਹੱਲ ਨਹੀਂ ਹੋਇਆ, 2 ਦਿਨ ਮਸ਼ੀਨ ਆਉਂਦੀ ਰਹੀ ਘੰਟਾ ਘੰਟਾ ਲਾ ਕੇ ਚਲੇਗੀ, ਮੁੜ ਕੇ ਕਿਸੇ ਨਾਲ ਗੱਲਬਾਤ ਨਹੀਂ, ਕੋਈ ਪੁੱਛਗਿੱਛ ਨਹੀਂ ਹੋਈ, ਕੋਈ ਲੈਣਾ ਨਹੀਂ ਦੇਣਾ ਨਹੀਂ ਵੀ ਕਿੱਦਾਂ ਤੁਸੀਂ ਰਹਿ ਰਹੇ ਆ, ਤੁਹਾਡੇ ਬੱਚੇ ਸਕੂਲ ਕਿੱਦਾਂ ਜਾ ਰਹੇ ਆ, ਤੁਸੀਂ ਕੰਮ ਕਾਰ ਕਿੱਦਾਂ ਕਰ ਰਹੇ ਆ, ਖਾਣਾ ਪੀਣਾ ਤੁਹਾਨੂੰ ਕਿੱਦਾਂ ਆ ਰਿਹਾ, ਕੋਈ ਨਹੀਂ ਇਹਨਾਂ, ਲੇਕਿਨ ਪ੍ਰਸ਼ਾਸਨ ਇੱਕ ਵੀ ਕੋਈ ਵੀ ਸਾਰ ਨਹੀਂ ਲੈ ਰਿਹਾ ਇੱਥੇ ਆਣ ਕੇ, ਸਾਰੇ ਵਿਸ਼ਵਾਸ ਦੇ ਜਾਂਦੇ ਤੁਹਾਡਾ ਕੰਮ ਹੋ ਜੂਗਾ ਕੰਮ ਹੋ ਜੂਗਾ, ਕੰਮ ਕੋਈ ਹੁੰਦਾ ਨਹੀਂ ਆਣ ਕੇ, ਇਹ ਡਰੇਨ ਨਹਿਰ ਨੂੰ ਪਾ ਰਹੇ ਆ, ਨਹਿਰ ਇੱਧਰ ਤੋਂ ਉੱਚਾ ਉੱਧਲਾ ਪਾਸਾ ਉੱਚਾ ਹੈ, ਚੜ੍ਹਦੇ ਪਾਸੇ ਕੱਚੀ ਨਹਿਰ ਆ, ਵਿੱਚੇ ਗੰਦਾ ਪਾਣੀ, ਵਿੱਚੇ ਬਰਸਾਤੀ ਪਾਣੀ, ਉੱਧਰ ਨੂੰ ਜਾਣਾ ਸੰਭਵ ਨਹੀਂ ਹੈਗਾ। ਗੰਦਾ ਪਾਣੀ ਤਾਂ ਨਹਿਰ 'ਚ ਪਾ ਨਹੀਂ ਸਕਦੇ, ਤੁਹਾਨੂੰ ਇਸ ਗੱਲ ਦੀ ਯਕੀਨ ਹੈਗਾ ਵੀ ਗੰਦਾ ਪਾਣੀ ਪਾਇਆ ਜਾ ਰਿਹਾ ਜਾਂ ਬਰਸਾਤੀ ਪਾਣੀ ਆ? ਇਹ ਹੈ ਬਰਸਾਤੀ ਪਾਣੀ ਦੀ ਡਰੇਨ ਆ ਜੀ, ਲੇਕਿਨ ਗੰਦਾ ਪਾਣੀ ਵਿੱਚ ਮਿਕਸ ਹੋ ਕੇ ਚਲੇ ਜਾਂਦਾ, ਇਹਨੂੰ ਰੋਕ ਤਾਂ ਕੋਈ ਸਕਦਾ ਨਹੀਂ ਹੈਗਾ, ਇਹ ਜਾਣਾ ਚਾਹੀਦਾ ਵੈਸੇ ਦਰਿਆਲੇ ਪਾਸੇ ਨੂੰ, ਹੁਣ ਪਤਾ ਨਹੀਂ ਪ੍ਰਸ਼ਾਸਨ ਕੋਲ ਪੈਸਾ ਨਹੀਂ ਆ, ਕਿਆ ਨਹੀਂ ਆ, ਕਿਆ ਉਹਨਾਂ ਦੇ ਇੰਜੀਨੀਅਰ ਆ, ਕਿੱਦਾਂ ਸੋਚ ਆ ਉਹਨਾਂ ਦੀ, ਕਿਆ ਤਕਨੀਕ ਹੈਗੀ ਆ, ਚੜ੍ਹਦੇ ਪਾਸੇ ਨੂੰ ਉੱਚੇ ਪਾਸੇ ਨੂੰ ਪਾਣੀ ਲਿਜਾ ਰਹੇ, ਜਿੱਥੇ ਨੂੰ ਚੜ੍ਹਦਾ ਪਾਸਾ ਉੱਚਾ ਇਸ ਗੱਲ ਦੀ ਗਰੰਟੀ ਲੈਂਦੇ ਹੋ ਤੁਸੀਂ ਵੀ ਉੱਚਾ ਹੈ? ਬਿਲਕੁਲ ਉੱਚਾ ਹੀ ਹੋ, ਇੱਧਰ ਤਾਂ ਉੱਚਾ ਹੋ ਗਈ ਆ, ਕੁਦਰਤੀ ਗੱਲ ਆ, ਜਿਹੜੇ ਮਰਜ਼ੀ ਅਨਪੜ੍ਹ ਨੂੰ ਪੁੱਛ ਲਓ ਵੀ ਚੜ੍ਹਦਾ ਪਾਸਾ ਉੱਚਾ ਹੀ ਹੁੰਦਾ ਹੈ, ਛਿਪਦਾ ਪਾਸਾ ਨੀਵਾਂ ਹੁੰਦਾ, ਜਿਹੜੇ ਮਰਜ਼ੀ ਬੱਚੇ ਬੱਚੇ ਨੂੰ ਪਤਾ ਹੁੰਦਾ ਹੈ, ਇਹ ਤਾਂ ਇੱਕ ਮੂਰਖਮਤੀ ਵਾਲੀ ਗੱਲ ਆ, ਜਿਹੜਾ ਸਹੀ ਢੰਗ ਨਾਲ ਡਰੇਨ ਨਹੀਂ ਪਾ ਰਹੇ, ਲੋਕਾਂ ਨੂੰ ਪਰੇਸ਼ਾਨ, ਲਾਗ ਪਾਸ ਜਿਹੜੇ ਰਹਿੰਦੇ ਆ ਦੁਕਾਨਦਾਰ ਅਤੇ ਮੁਹੱਲੇ ਵਾਲੇ ਰਹਿੰਦੇ ਆ, ਸਾਰੇ ਪਰੇਸ਼ਾਨ ਹੋ ਰਹੇ ਆ, ਪਿੱਛੇ ਜਿਹੜੇ ਛੋਟੀ ਹਵੇਲੀ ਵਾਲੇ ਨਾਲ ਰਣਜੀਤ ਐਵਨਿਊ ਕਲੋਨੀ ਹੈਗੀ, ਉਹ ਵੀ ਪਰੇਸ਼ਾਨ ਹੋ ਰਹੇ, ਸਾਰੇ ਪਰੇਸ਼ਾਨ ਕਹਿ ਰਹੇ ਵੀ ਅਨਪੜ੍ਹ ਨੂੰ ਵੀ ਪਤਾ, ਬੱਚੇ ਬੱਚੇ ਨੂੰ ਪਤਾ, ਇੱਕ ਮੂਰਖ ਨੂੰ ਵੀ ਪਤਾ ਹੋਣਾ ਵੀ ਚੜ੍ਹਦੇ ਪਾਸੇ ਨੂੰ ਉੱਚਾ ਹੁੰਦਾ, ਫਿਰ ਇੰਜੀਨੀਅਰ ਜਿਹੜੇ ਹੈਗੇ ਪੈਪਕਾਂ ਤੋਂ ਬਾਰੇ ਉਹਨਾਂ ਨੂੰ ਨਹੀਂ ਪਤਾ? ਇੰਜੀਨੀਅਰ ਇਹ ਤਾਂ ਸਰਕਾਰ ਜਾਣਦੀ, ਗੌਰਮੈਂਟ ਜਾਣਦਾ, ਪ੍ਰਸ਼ਾਸਨ ਜਾਣਦਾ, ਇਹ ਦੇਖਦੇ ਖਰਚਾ ਕਿਧਰੋਂ ਘੱਟ ਆ, ਰੱਬ ਜਾਣੇ ਹੁਣ ਪਾਣੀ ਜਾਊਗਾ ਕਿ ਨਹੀਂ ਜਾਊਗਾ, ਇਹ ਤਾਂ ਉਹਨਾਂ ਨੂੰ ਪਤਾ ਹੈ ਜੀ, ਸਾਡੇ ਹਿਸਾਬ ਨਾਲ ਨਹੀਂ ਜਾਊਗਾ ਜੀ।
असी तो एक प्रशासन अगे मंग करते हैं हूँ तो ग्रांटा सेंटर गौरमेंट दी भी आई पंजाब गौरमेंट दी भी आई हुई इनू सही ढंग दरिया वाले पासे पाया जाए सही निकासी करी जाए होर साडी प्रशासन अगे गौरमेंट अगे यही मंग है भी सही ढंग पाइपलाइन दबी जाए सही काम करा जाए पानी की निकासी सही होर कुछ नहीं चाहते अस शामपुरे वाले भी कुछ दिन पहला असी खबर दिखाई थी वह भी कहें भी साडी पानी की निकासी नहीं हो रही वह भी कहें भी साडे वालू सारा पानी साडे वालू आई जाता तुम कहने इस पास पाइपलाइन पाई जाए फिर पिंड तो नहीं दुखी होगा जो पाइपलाइन इधर न पैगी देखो जी ड्रेन जे सही ढंग ना लेके जाओगे नाला प्रोपर बनया वा होगा तो पानी किसी के घर जाना नहीं है जे असी तकनीक साड़ी गलत होगी फिर पानी तो सब के घर जाना ही जाना है जे किसी मंत्री का इतने घर होंगे फिर उसके घर भी पानी जाना ही था फिर उन्हें भी चीकां मारनी दें हूँ आम जनता का घर है हूँ बोले तो कौन बोले जी काम तो करके सही ढंग काम करोगे तो ही काम सही ढंग होना है शहर की निकासी पानी सारी इधर दरिया वालों जाती है सारी दरिया वालों जानी चाहिए है ये हूँ गली बाती गल नहीं तुम पक्की सड़क के उत्ते खड़ के कि गल करी जाओ कोई हैगा भी इदा का माहौल आओ देख लें बिल्कुल जी बिल्कुल जाके देखो इधर देखो कि बुरा हाल है पानी चो लंघ के जा रहे हैं डेली डेली गोडे गोडे पानी चो लंघ के जा रहे हैं और इन्होंने नाला पट्टे ही उल्टा है नाला बनाना तो पहले पिछों तो पटते आते पहला पानी पाता इन्होंने नाले के अंदर पानी शुरू करता नाला अजे तक पट्टिया नहीं शहर नू मतलब आबाद करता आजाद नगर नू बर्बाद करता करता साडा बर्बाद ही हो गया नाला पट दे इन्हां नहर च सिटना सी पानी तां नहर दे थ्रू पानी पटदे आंदे पिछे तो पटदे आंदे नाले नू तद पानी विच मां पाउंदे पानी इन्हां ने पहला पाता नाला जा कंप्लीट नहीं होया नाला तां इन्हां दा इत्थे तक नहीं गया हैगा अंब तक नहीं गया हैगा सो नाला कंप्लीट होया नहीं अद्ध विचकार नाला है इसे करके सारा जिहड़ा प्रभावित होया इलाका सो देखदे आं लोकां दे नाल जाके गलबात करन दी कोशिश भी करते हैं घर दे विच मेन होल है जी तुहाडा मेन होल है जी टुट गया नवीं पाइपां पाइया जी ये सारिया नवी पाइपां पाइया पानी तो हले भी चल रहा है जी सारा पानी कल का पानी आ रहा है कंटिन्यू कल तो पुला उपर तक भर के आ रहा था अज भी आ रहा वो नाले दे विच जा रहा साडे खेतां दे उहदे विच साडे प्लांटां सारे भरे पए जी बंद करता जो रास्ता मेन जाता रास्ते नाला पट के उ छड़ता नाला अच्छा जी नाला अगे तक गया ही नहीं है पुली बनी नहीं पुली बनी नहीं कुछ नहीं बनया है पट के ऐदा ही छड़िया वा सिरे से तक रास्ता है ही नहीं घर जाने किसी पास भी असि डेली गोडे गोडे पानी च जा रहे हैं डेली गोडे गोडे पानी के बच्चों लंघ के जा रहे हैं एक महीना हो गया पूरा जो दो बार मुख्यमंत्री एम एल ए की कोठी से भी जाया एम डीसी साहब न भी चिट्ठी लिख के दे दी सारे पास जाया लेकिन कार्रवाई कोई नहीं हो रही इतने दो दिन क्रेन लाई इन्होंने इतने वो लाई जे सी बी मैं उसके बाद कोई पूछ गिछ नहीं तो बिल्कुल हालात देखते हैं जोड़े प्लावट है भरे हुए तो सड़क भरी हुई हैं ये हालात जोड़े है इस समय आजाद नगर बाईपास दे कोल जो दस्या जा रहा है उस थां दे बने हुए हैं सो तस्वीर तुहाडे सामने है कि किस तरह ये जो प्लॉट हैगे है ये भरे खड़े ये है कि चीज़ है जी खेत है कि प्लॉट है खेत की मक्की खड़ी बिच नहीं है प्लाट है नाल मकान बने हुए है बिच जमीन भी हैगी है जी जिहड़ी जो बेला खेत उत्थे कोई बीज लेंदा फसल बीज लेंदा ऐ तां कुछ नहीं हैगा जी पर ए मकानां दे पाली साइड भी पानी खड़ा जिहड़े मकान देख रहे ना ये सारे मकानां दे नाल नाल पानी हले भी खड़ा जिधरी साइड रास्ता हैगा वह नाला पटता उह ते रास्ता नहीं रास्ता बंद गया दूजे पासे पानी खड़ा है जी हुण रास्ते पानी च नूं होके जाइए एक पासे पुली नाले नाला बनाउण करके नाला रास्ता पट्टिया होया उहदे पुली नहीं हैगी उह भी रास्ता बंद करता दूजे पासे पानी खड़ा है पानी नाल हुण 10 तरीक का पानी खड़ा है जी 9-10 तरीक का इहदे मच्छर बीमारियां इन्ना बुरा हाल कोई बच्चे बीमार हो जाते कोई कुछ है कोई कुछ है हूँ प्रशासन आके देखे कोई सार नहीं लगा सा टुटी हुई फिर पानी पर भी जा रहा इतों पानी सारे पास घूमया वा मकान कांधे पाली साइड भी पानी खड़ा उधर मकाना के कोल भी पानी खड़ा जो मकान खड़े हैं अंदर बढ़ गया पानी डेली कट रहे नाले को मकान डेली अंदरों मोटर लगी हुई है कंटिन्यू डेली अंदर पानी कट रहे अंदर डेली पानी कलोनी ऑथराइज हैगी है कि गैर अधिकारित कलोनी जी है नजायज कलोनिया उसारी हुई है पानी की निकासी करके रुकी है कि ना कि पानी के अपने रास्ते से जिन्हें करके फिर काम कहते अज तक हो 40 साल च नहीं होया हाल जिहड़ा पानी सारा ही शहर का पानी है नाले सिटता इन्होंने वो सारा पानी समा आ रहा हूँ भी आ रहा जाके देख लो वध रहा लैवल दोष किनू दिंदे हो
200 जो जिन्होंने सीटिया नाले पानी पहला नाला कंप्लीट होया नहीं पानी पहला ही तो मैं छड़ता देख लो थोड़े सामने ही हाँ नाला तो कंप्लीट नहीं होया हूँ ये पानी चो अगे जो दिखा हो संभव है जा नहीं सकते पिछ दूसरी साइड घूम के जा सकते हैं बल के जाना पैना उपर उपर घूम के ਇੱਦਾਂ ਨਹੀਂ ਦਿਖਾਇਆ ਜਾ ਸਕਦਾ ਸਾਡਾ ਰਸਤਾ ਉੱਧਰ ਨੂੰ ਮੇਨ ਸੀ ਅੰਬ ਦੇ ਕੋਲੋਂ ਉੱਥੋਂ ਰਸਤਾ ਹੀ ਬਣਦਾ ਇਹਨਾਂ ਨਾਲਾ ਪੱਟ ਕੇ ਵਿੱਚ ਮੈਂ ਛੱਡਤਾ ਅੱਗੇ ਨੂੰ ਰਸਤਾ ਹੈ ਨਹੀਂ ਇੰਨਾ ਪਾਣੀ ਆ ਇਸ ਟਾਈਮ ਵੀ ਖੜਿਆ ਗੋਡਾ ਗੋਡਾ ਪਾਣੀ ਖੜਿਆ ਜਾਂਦੇ ਆ ਡੇਲੀ ਮਕਾਨ ਦੇ ਵਿੱਚ ਜਾਂਦੇ ਆ ਤਾਂ ਗੋਡੇ ਗੋਡੇ ਪਾਣੀ 'ਚ ਜਾਂਦੇ ਆ ਕੋਈ ਹੈ ਹੀ ਨਹੀਂ ਕਿੰਨੇ ਦਿਨ ਹੋ ਗਏ ਮਹੀਨਾ ਹੋ ਗਿਆ ਉਸ ਮੇਰੇ ਖਿਆਲ ਮੈਂ ਜਦ ਸ਼ੁਰੂ 'ਚ ਮੀਂਹ ਪਿਆ ਤਾਂ ਸਟਾਰਟਿੰਗ ਦੇ ਵਿੱਚ ਉੱਡਣ ਦੇ ਹੀ ਜਾ ਰਹੇ ਆ ਇੱਦਾਂ ਹੀ ਅਜੇ ਤਾਂ ਮਹੀਨਾ ਸੌਣ ਭਾਦੋਂ ਜਿਹੜਾ ਹੈਗਾ ਪੂਰਾ ਹੀ ਪਿਆ ਬਰਸਾਤਾਂ ਦਾ ਵੀ ਚੱਲਣਾ ਹੀ ਆ ਇੱਦਾਂ ਹੀ ਚੱਲਣਾ ਕੋਈ ਸੁਣਵਾਈ ਹੋਈ ਨਹੀਂ ਰੇਸ ਤਾਂ ਕਿੰਨੀ ਵਾਰ ਜਾਇਆ ਅੰਦਰ ਉੱਥੇ ਵੀ ਜਾਇਆ ਸਾਨੂੰ ਕਹਿ ਦਿੰਦੇ ਹੋ ਜਾਏਗਾ ਹੁੰਦਾ ਕੁਛ ਹੈ ਨਹੀਂ ਸੌਣ ਦਾ ਮਹੀਨਾ ਤਾਂ ਬਾਈ ਕਹਿੰਦੇ ਖੁਸ਼ੀਆਂ ਦਾ ਮਹੀਨਾ ਹੁੰਦਾ ਹੈ ਬਰਸਾਤਾਂ ਪੈਂਦੀਆਂ ਵੀ ਬੜੀ ਖੁਸ਼ੀ ਹੁੰਦੀ ਆ ਸਾਰੀ ਕਾਇਨਾਤ ਝੂਮ ਉੱਠਦੀ ਆ ਫਿਰ ਸੌਣ ਦਾ ਮਹੀਨਾ ਤੁਹਾਡੇ ਲਈ ਕਿੱਦਾਂ ਰਿਹਾ ਬਹੁਤ ਬੁਰਾ ਜੀ ਬਹੁਤ ਤੰਗ ਆ ਸੀ ਜੀ ਸਾਡੇ ਦੇਖੋ ਕਿਆ ਹਾਲ ਘਰਾਂ ਦਾ ਜੀ ਸਾਡੇ ਮਕਾਨ ਗਿਰਨੇ ਵਾਲਾ ਹਾਲ ਹੋਇਆ ਜੀ ਪਿੱਛੇ ਮਕਾਨ ਨੇ 3-3 ਫੁੱਟ ਪਾਣੀ ਖੜਾ ਜੀ ਇੰਨਾ ਪਾਣੀ ਦੱਬ ਕੇ ਮਕਾਨ ਸਾਡੇ ਬੱਚਿਆਂ ਨੂੰ ਜਾਣ ਨੂੰ ਸਕੂਲ ਦਾ ਬੜਾ ਮੁਸ਼ਕਲ ਹੋਇਆ ਜੀ ਹਰ ਰੋਜ਼ ਬਹੁਤ ਤੰਗ ਹੋਣੇ ਮੀਂਹ ਆ ਜਾਂਦਾ ਪਾਣੀ ਭਰ ਜਾਂਦਾ ਜੀ ਉੱਥੇ ਨਿਕਲਣਾ ਔਖਾ ਹੋ ਜਾਂਦਾ ਸਾਨੂੰ ਤਾਂ ਜੀ ਇੰਨੇ ਤੰਗ ਆ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਉਰੇ ਜੀ ਸੁਣਵਾਈ ਗੁਹਾਰ ਲਗਾਈ ਵੀ ਹੈਗੀ ਕਿਤੇ ਕੋਈ ਕਾਗਜ਼ੀ ਲਿਖ ਕੇ ਦਿੱਤਾ ਹੋਵੇ ਕੋਈ ਕਿਸੇ ਨੂੰ ਦੱਸਿਆ ਕੋਈ ਕੰਪਲੇਂਟ ਕੀਤੀ ਹੋਵੇ ਕੋਈ ਹਾਂ ਚੱਡੇ ਸਾਹਿਬ ਜਾਂਦੇ ਰਹੇ ਜਿਹਾ ਦਿਖਾ ਦਿੰਦਾ ਚੱਡਾ ਸਾਹਿਬ ਨੇ ਫੋਨ ਹੀ ਚੱਕਣਾ ਬੰਦ ਕਰਤਾ ਘੱਟੋ ਘੱਟ 10 ਵਾਰੀ ਫੋਨ ਕਰਿਆ ਹੋਣਾ ਮੈਂ ਅੱਜ ਕਰਾਉਂਦੇ ਕੱਲ੍ਹ ਕਰਾਉਂਦੇ ਅੱਜ ਕਰਾਉਂਦੇ ਕੱਲ੍ਹ ਕਰਾਉਂਦੇ ਚੱਡਾ ਸਾਹਿਬ ਨੇ ਫੋਨ ਹੀ ਚੱਕਣਾ ਬੰਦ ਕਰਤਾ ਜੀ ਉਹ ਤੋਂ ਬਾਅਦ ਫੋਨ ਕੀਤਾ ਜੀ ਸੈਕਟਰੀ ਨੇ ਫੋਨ ਕਰਿਆ ਹਾਂਜੀ ਪਟਾ ਰਿਹਾ ਜੀ ਨਾਲ ਜੇ ਸੀ ਬੀ ਲੱਗੇ ਹੋਏ ਜੀ ਬੀ ਡੀ ਪੀ ਦਫ਼ਤਰ ਜਾਓ ਜੀ ਵੀ ਡੀ ਓ ਦਫ਼ਤਰ ਗਏ ਜੀ ਕਹਿੰਦੇ ਜੀ ਅਸੀਂ ਮਸ਼ੀਨ ਵਾਲਿਆਂ ਨੂੰ ਠੇਕਾ ਦਿੱਤਾ ਹੋਇਆ ਜੀ ਉਹ ਮਸ਼ੀਨ ਵਾਲੇ ਆਉਂਦੇ ਹੀ ਨਹੀਂ ਹੈਗੇ ਜੀ ਜੇ ਆਉਂਦਾ ਇੱਕ ਮਸ਼ੀਨ ਲੱਗੀ ਵੀ ਹੁੰਦੀ ਖਰਾਬ ਹੋ ਜਾਂਦੀ ਉਹ ਚੱਲ ਜਾਂਦਾ ਠੀਕ ਕਰਾਉਣ ਤਾਂ ਕਹਿੰਦੇ ਕਹਿੰਦੇ ਤੇਲ ਖਤਮ ਹੋ ਗਿਆ ਭਾਅ ਜੀ ਉਹਨੇ ਤੇਲ ਪਵਾ ਕੇ ਦਿੱਤਾ ਜੀ ਚੱਡਾ ਸਾਹਿਬ ਨੇ ਫੋਨ ਚੱਕਣਾ ਬੰਦ ਕਰਤਾ ਜੀ ਮੇਰਾ 10 ਵਾਰੀ ਫੋਨ ਕੀਤਾ ਉਹਨਾਂ ਪਹਿਲਾਂ ਚੱਕੀ ਗਏ ਫੋਨ ਮੈਨੂੰ ਕਹੀ ਗਏ ਵੀ ਅੱਜ ਕਰਾਉਂਦੇ ਕੱਲ੍ਹ ਕਰਾਉਂਦੇ ਸਵੇਰੇ ਕਰਾਉਂਦੇ ਸ਼ਾਮ ਨੂੰ ਕਰਾਉਂਦੇ ਆ ਮੇਰਾ ਘਰ ਉਹ ਉੱਥੇ ਜਾ ਕੇ ਆ ਜੀ ਆ ਟਰੈਕ ਤੋਂ ਅੱਗੇ ਜਾ ਕੇ ਪਹੀ ਨੂੰ ਠੀਕ ਹੈ ਨਾ ਮੈਂ ਤੇ ਮੇਰਾ ਬੇਟਾ ਘਰ 'ਚੋਂ ਇੰਨੇ ਇੰਨੇ ਪਾਣੀ 'ਚੋਂ ਨਿਕਲੇ ਆ ਜੀ ਇੰਨੇ ਇੰਨੇ ਪਾਣੀ 'ਚੋਂ ਅੰਨਾ ਸ਼ੁਕਰ ਮੈਂ ਘਰ ਉੱਚਾ ਬਣਾਇਆ ਵਾ ਜੀ ਬਾਈਪਾਸ ਦੇ ਲੈਵਲ ਬਣਾਇਆ ਵਾ ਘਰ ਮੈਂ ਅੰਨਾ ਸ਼ੁਕਰ ਘਰ ਦੇ ਅੰਦਰ ਪਾਣੀ ਨਹੀਂ ਵੜਿਆ ਪਰ ਜਿਹੜਾ ਰਸਤਾ ਸੀ ਬੰਦ ਹੋ ਗਿਆ ਨਾਲੇ ਮੇਰੇ ਸਹੁਰੇ ਆ 2 ਹਫ਼ਤੇ ਹੋ ਗਏ ਸਹੁਰਿਆਂ ਦੇ ਘਰੇ ਰਹਿ ਰਿਹਾ ਮੈਂ ਇੰਨਾ ਤੰਗ ਹੋਏ ਵੇ ਆ ਗੱਲੇ ਛੱਡ ਦਿਓ ਤੁਸੀਂ ਜੀ ਤੁਸੀਂ ਨਾਲ ਲੱਗਦੀ ਚੱਡਾ ਸਾਹਿਬ ਦਾ ਨਾਂ ਲਿਆ ਕਈ ਵਾਰ ਇਹ ਵੀ ਕਹਿ ਦਿੱਤਾ ਜਾਂਦਾ ਕਿ ਵਿਰੋਧੀ ਲੋਕ ਜਿਹੜੇ ਹੈਗੇ ਸਾਡੇ ਵਾਸਤੇ ਇਹ ਜਾਣ ਕੇ ਮੌਕਾ ਭਾਲ ਕੇ ਖੜ ਜਾਂਦੇ ਭਾਅ ਜੀ ਆਮ ਆਦਮੀ ਪਾਰਟੀ ਦਾ ਬੰਦਾ ਹੀ ਆ ਮੈਂ ਛੋਟੀ ਹਵੇਲੀ ਪਿੰਡ ਆ ਜੀ ਮੈਂ ਉੱਥੇ ਟੇਬਲ ਵੀ ਆਪ ਲਾਇਆ ਤਾ ਜੀ ਪਿੰਡ ਦੇ ਬਰਖਿਲਾਫ ਹੋ ਕੇ ਵੋਟਾਂ ਵੀ ਪਵਾਈਆਂ ਪਿੰਡ ਤੋਂ ਜੀ ਉਹਨਾਂ ਦੇ ਹੀ ਤਾਂ ਬੰਦਾ ਮੈਂ ਕਿਹੜਾ ਅਕਾਲੀਆਂ ਜਾਂ ਕਾਂਗਰਸ ਦਾ ਜੀ ਆਮ ਆਦਮੀ ਪਾਰਟੀ ਦਾ ਬੰਦਾ ਜੀ ਵੋਟਾਂ ਅਸੀਂ ਆਪ ਪਵਾਈਆਂ ਜੀ ਟੇਬਲ ਮੈਂ ਆਪਣਾ ਆਪ ਲਵਾਇਆ ਜੀ ਉੱਥੇ ਜਦ ਵੋਟਾਂ 'ਚ ਪੈ ਰਹੀ ਸੀ ਮੈਂ ਕਿਹੜਾ ਕਿਸੇ ਹੋਰ ਪਾਰਟੀ ਦਾ ਬੰਦਾ ਜੀ ਹੁਣ ਹਾਲਾਤਾਂ ਤਾਂ ਖੁਸ਼ ਨਹੀਂ ਤੁਸੀਂ ਭਾਅ ਜੀ ਕਿੱਥੇ ਖੁਸ਼ ਹੈ ਜੀ ਬਹੁਤ ਤੰਗ ਹੈ ਭਾਅ ਜੀ ਅੱਜ ਤੱਕ ਨਾ ਆਹ ਛੋਟੀ ਵੇਲੀ ਪਿੰਡ ਆ ਇੱਥੇ ਨੂੰ ਅਸੀਂ ਜਾਂਦੇ ਹੁੰਦੇ ਸੀ ਅੱਜ ਤੱਕ ਇੰਨਾ ਪਾਣੀ ਜ਼ਿੰਦਗੀ 'ਚ ਦੇਖਿਆ ਨਹੀਂ ਹੈਗਾ 40 ਸਾਲ ਦੀ ਉਮਰ ਹੋ ਗਈ ਭਾਅ ਜੀ ਪਹਿਲੀ ਵਾਰ ਦੇਖਿਆ ਪਾਣੀ ਦਾ ਨਿਕਾਸ ਵੀ ਨਹੀਂ ਹੋ ਰਿਹਾ ਨਿਕਲ ਵੀ ਨਹੀਂ ਰਿਹਾ ਕਿਸੇ ਪਾਸੇ ਨੂੰ ਧੁੱਪਾਂ ਹੁਣ ਕਿੰਨਾ ਕੁ ਸੋਕੂਗੀ ਧਰਤੀ ਕਿੰਨਾ ਕੁ ਚੁੱਸੂਗੀ ਪਾਣੀ ਜੀ ਸਰ ਬਿਲਕੁਲ ਇਹ ਜਿਹੜਾ ਦਰਦ ਹੈ ਇਹ ਅੰਦਰੋਂ ਪੀੜ ਨਿਕਲ ਰਹੀ ਹੈ ਅੰਦਰੋਂ ਦਰਦ ਨਿਕਲ ਰਿਹਾ ਸੋ ਇਹਦੇ ਉੱਤੇ ਪ੍ਰਸ਼ਾਸਨ ਨੂੰ ਗੌਰ ਕਰਨ ਦੀ ਲੋੜ ਹੈ ਕਿਉਂਕਿ ਬਾਅਦ ਵਿੱਚ ਫਿਰ ਪਛਤਾਵੇ ਦਾ ਕੋਈ ਫਾਇਦਾ ਨਹੀਂ ਹੁੰਦਾ ਜੋ ਇਹ ਭਰੇ ਖੜ੍ਹੇ ਪਲੌਟ ਹੈ ਇਹ ਇਸੇ ਤਰ੍ਹਾਂ ਭਰੇ ਰਹਿਣੇ ਕਿਸੇ ਦੇ ਲਈ ਸੁੱਖ ਦਾ ਅਹਿਸਾਸ ਨਹੀਂ ਇਹਦਾ ਹੋਣਾ ਇਹ ਕੋਈ ਲੇਕ ਨਹੀਂ ਜਿਹਦੇ ਕਿਨਾਰੇ 'ਤੇ ਖੜ੍ਹ ਕੇ ਕਿਸੇ ਨੇ ਆਨੰਦ ਮਾਣ ਲੈਣਾ ਇਹਨੇ ਬਿਮਾਰੀਆਂ ਨੂੰ ਜਨਮ ਦੇਣਾ ਬਹੁਤ ਵੱਡੀਆਂ ਮਹਾਂਮਾਰੀਆਂ ਦਾ ਖਤਰਾ ਇਸ ਚੀਜ਼ ਤੋਂ ਹੋ ਸਕਦਾ ਉਸ ਤੋਂ ਬਾਅਦ ਜੇਕਰ ਪਛਤਾਵਾ ਕਰਾਂਗੇ ਜੇਕਰ ਭੱਜੇ ਫਿਰਾਂਗੇ ਜੇਕਰ ਫਿਰ ਇਹ ਦਿਖਾਵਾਂਗੇ ਕਿ ਅਸੀਂ ਬਹੁਤ ਮਿਹਨਤ ਕਰ ਰਹੇ ਹਾਂ ਤਾਂ ਫਿਰ ਉਸਦਾ ਕੋਈ ਫਾਇਦਾ ਨਹੀਂ ਹੋਣਾ ਸੋ ਲੋੜ ਕਿਤੇ ਨਾ ਕਿਤੇ ਅੱਜ ਇਸ ਚੀਜ਼ ਦੇ ਉੱਤੇ ਗੌਰ ਕਰਨ ਦੀ ਹੈ ਤਾਂ ਕਿ ਲੋਕ ਜੋ ਲੋਕਾਂ ਦੇ ਘਰਾਂ ਦੇ ਆਲੇ ਦੁਆਲੇ ਪਾਣੀ ਭਰਿਆ ਹੋਇਆ ਉਹਨਾਂ ਦੇ ਘਰ ਵੀ ਟੈਣੋਂ ਬਚ ਜਾਣ ਉਹ ਤੰਗੀ ਪਰੇਸ਼ਾਨੀ ਤੋਂ ਵੀ ਬਚ ਜਾਣ ਅਤੇ ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਜਿਨ੍ਹਾਂ ਦਾ ਇਹ ਮੁੱਢ ਬਣ ਰਿਹਾ ਇਹ ਗੰਦਾ ਪਾਣੀ ਖੜ੍ਹਾ ਜੋ ਇੱਥੇ ਜੋ ਬਿਮਾਰੀਆਂ ਦਾ ਮੁੱਢ ਬਣ ਰਿਹਾ ਉਹਨਾਂ ਤੋਂ ਵੀ ਰਾਹਤ ਮਿਲ ਸਕੇ ਸੋ ਦੇਖਣਾ ਹੋਵੇਗਾ ਕਿ ਹੁਣ ਕਿੰਨੀ ਜਲਦੀ ਪ੍ਰਸ਼ਾਸਨ ਇਸ ਪਾਸੇ ਵੱਲ ਕੋਈ ਕਦਮ ਚੁੱਕਦਾ ਹੈ ਅਤੇ ਜੋ ਆਜ਼ਾਦ ਨਗਰ ਹੈ ਜੋ ਬਰਬਾਦੀ ਦੀ ਕਗਾਰ ਦੇ ਉੱਤੇ ਖੜ੍ਹਾ ਜੋ ਬਰਬਾਦ ਹੋ ਚੁੱਕਿਆ ਅੱਧਾ ਕੁ ਅਤੇ ਇਸ ਨੂੰ ਪ੍ਰਸ਼ਾਸਨ ਕਦੋਂ ਮੁੜ ਆਬਾਦ ਕਰਦਾ ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ ਪੰਜਾਬੀ ਲੋਕ ਚੈਨਲ